साजन लोको प्रेजेंट गुरु रूप गुरु संग जी चरणा च लाओ पहला पा रशना पवित्र करो आखो जी गज के वाहे गुरु जी का खालसा वाहे गुरु जी की फतेह। गुरु रूप गुरु संग जी आपा सारे ही महान भागा वाले हाँ जिन्हां नूं इहो जे सुनहरी समय दर्शन करन नूं उपलब्ध होए। बिना भागा तो बंदे नूं इहो जा समा नसीब नहीं हुंदा जो आपा नूं होया। आपा ओ दो महान हस्तियां स्वामी बलबीर सिंह जी महाराज रणिए वाले और चौथी मंजिल दे जोगी महात्यागी श्रीमान स्वामी संत महेश मुनि जी महाराज बोरे वाले उन्हां दी याद नूं ताजा करन वास्ते बैठे हो भागां वाले हो। आओ पहला मेरे साथी सरदार प्रेम सिंह जी राउके कलां और जगतार सिंह रामा और दास माला सिंह कुसे वाले दे जत्थे नूं चरणा च लाओ। पहला मेरे साथी सरदार प्रेम सिंह तो एक शेर सरपण करो फिर आपां स्वामी जी दा अमृत इतिहास थोड़े चरणा विच चंद मिनट कहण दा यतन करांगे। आओ पहला वीर तो एक शेर सरपण करो। सीन सोनिया छड के दूर हो गया एता करीदा नहीं दिलदार बन के साडे दिलां दे उजड़े बाग अंदर मैका बंड दे खिड़ी गुलजार बन के ऊका सुन ले गऊ गरीब दिया किते बोल जे कृष्ण मरार बन के बोरे वालिया अज उड़ीक तेरी कदों आओगे फिर अवतार बन के। बोरे वालिया उड़ीक तेरी कदों आओगे मुड़ के अवतार बन के क्योंकि जुगा तो लैके भारत खंड ते ऋषि मुनि महा पैगंबर अवतार शक्तियां सानू तारन वास्ते आ रही ने। संत भगत अनेक हुए रविदास महाराज वर्गे कबीर साहब और नामदेव वर्गे क्योंकि उन्हां दी अकाल पुरख वाहिगुरु ने कीती हुई अरदास नहीं मोड़ी जो भी भगतां ने चाहिया अकाल पुरख ने कीता। कहिंदे इक समय नामदेव जी दिल्ली चले गए ते तुगलक बादशाह ने जद उन्हां नूं बुलाया दरबार च कहिंदे भाई इहनूं 72 बार दर्शन दिते है भई मैं भी इहदी कला देखनी चाहुंदा। उन्हां ने बंदी खाने विच नामदेव जी नूं बंद करता। उत्थे इक गऊ की मृत्यु होई होई ते कहिंदे भाई जे तां गऊ जिउंदी करती फिर तां तैनूं कोई सजा नहीं ते नहीं 8 घंटे बाद फांसी ते चाढ़िया जावेगा। नामदेव जी कहिंदे महाराज मैं नहीं कुछ कर सकता बस मेरा अकाल पुरख वाहिगुरु नूं जो पाउंदा वह करदा है मैं नहीं गऊ जिउंदी कर सकता। कहिंदे ने उधरों थोड़ा समा रह गया घंटा क बाकी ते वह बादशाह दे दिल विच बहुत ज्यादा दर्द उठी तकलीफ होई तड़फ रहा सी। उन्हें किसी ने कहता कि भी भाई तेरे बंदी खाने विच कोई रब का प्यारा बंद है उन्हें बाहर कढ फिर ठीक होवेगा। उन्हें जाने जो ऑर्डर दिता वह तो पहला पहला समा भी हो चुकिया सी ते वजीरां ने अहलकारा ने भगत नामदेव जी नूं हाथी मूहरे सुटता ते हाथी ने वह रब के प्यारे नूं मारिया नहीं उन्हें चरणों से मस्तक झुकाता। इन्हें नूं वजीर साहब आ गए वह आने भाई राजे का हुक्म है नूं बाहर कढ़ो ते उन्हें चरणों गऊ बीजाउंदी होगी ते बादशाह नूं यह भी खबरां जा पहुंचियां। सो प्यारिओ भगतां दी बन्नी होई नूं रब भी नहीं सड़ा सकता। रब कहिंदा मैं भी भगतां दा गुलाम हां पर जिहड़ी कहिंदे ने जो भगतां ने करता काल पुरख नूं ਉਹ ਕਰਨਾ ਪੈਂਦਾ ਉਹਨਾਂ ਦੀ ਬੇਨਤੀ ਨਹੀਂ ਮੋੜਦਾ। ਦਰਸੀ ਕਹਿੰਦੇ ਨਾ ਹੋ ਗਈ ਜਨ ਕੀ ਅਰਦਾਸ ਲੋ ਕਵਿਤਾ ਸੁਣੋ ਵੀ ਸਾਧੂ ਹੁੰਦੇ ਰੂਪ ਰੱਬ ਦਾ ਤੇ ਇਹ ਤਾਂ ਅਕਾਲ ਪੁਰਖ ਦਾ ਰੂਪ ਹੁੰਦੇ ਹੈ ਤਾਰਨ ਵਾਸਤੇ ਆਉਂਦੇ ਨੇ ਸਵਾਮੀ ਮਹੇਸ਼ ਮੁਨੀ ਜੀ ਤੇ ਬਲਬੀਰ ਸਿੰਘ ਰਣੀਏ ਵਾਲੇ ਅਪਕੰਬਰੀ ਜੋਤਾਂ ਆਈਆਂ ਸੀ। ਲੋ ਇੱਕ ਮਹਾਂਪੁਰਖਾਂ ਦੀ ਪਹਿਲਾਂ ਕਵਿਤਾ ਸੁਣੋ ਫਿਰ ਆਪਾਂ ਸਵਾਮੀ ਜੀ ਦਾ ਇਤਿਹਾਸ ਸ਼ੁਰੂ ਕਰਾਂਗੇ ਵੀ ਸਾਧੂ ਹੁੰਦੇ ਰੂਪ ਰੱਬ ਦਾ। ਰੱਬ ਕਰੀ ਨਾ ਇਹਨਾਂ ਦੀ ਮੋੜੇ ਜੋ ਵੀ ਬੇਨਤੀ ਕਰਦੇ ਨੇ ਅਕਾਲ ਪੁਰਖ ਜੀ ਕਿਉਂ ਮਨਜ਼ੂਰ ਕਰਦੇ।
ਹੋ ਸੰਤਾਂ ਦੀ ਰੀਤ ਨਿਆਰੀ ਜਾਣਨ ਨਾ ਏ ਸੰਸਾਰੀ ਪ੍ਰਭੂ ਦੇ ਨੇੜੇ ਵਸਦੇ ਵੇਦ ਨੀ ਆਪਣਾ ਦੱਸਦੇ ਵਿੱਚੋਂ ਪੱਟ ਉੱਤੋਂ ਦਿਸਣਾ ਕਰੋੜੇ ਬਈ ਸਾਧੂ ਹੁੰਦੇ ਰੂਪ ਰੱਬ ਦਾ ਰੱਬ ਕਰੀ ਨਾ ਇਹਨਾਂ ਦੀ ਮੋਰ ਬਈ ਸਾਧੂ ਹੁੰਦੇ ਉਹ ਸੰਤਾਂ ਦੀ ਰੀਤ ਨਿਆਰੀ ਜਾਣਨ ਨਾ ਇਹ ਸੰਸਾਰੀ ਪ੍ਰਭੂ ਦੇ ਨੇੜੇ ਵਸਦੇ ਭੇਦ ਨੀ ਆਪਣਾ ਦੱਸਦੇ ਵਿੱਚੋਂ ਪੱਟ ਉੱਤੋਂ ਦਿਸਣ ਕਰੋੜੇ ਬਈ ਸਾਧੂ ਹੁੰਦੇ ਰੂਪ ਰੱਬ ਦਾ ਰੱਬ ਕਰੀ ਨਾ ਇਹਨਾਂ ਦੀ ਮੋੜੇ ਬਈ ਸਾਧੂ ਹੁੰਦੇ ਹੋ ਕੇਂਦਰ ਦਾ ਬਿੰਦੂ ਸਾਧੂ ਦਇਆ ਦੇ ਸਿੰਧੂ ਸਾਧੂ ਬਾਣੀ ਨੂੰ ਤੋਲਣ ਸਾਧੂ ਬਹੁਤਾ ਨਾ ਬੋਲਣ ਸਾਧੂ ਨਾਹੀ ਕਰਦੇ ਬਚਨ ਬੇਲੋੜੇ ਬਈ ਸਾਧੂ ਹੁੰਦੇ ਰੂਪ ਰੱਬ ਦਾ ਰੱਬ ਕਰੀ ਨਾ ਇਹਨਾਂ ਦੀ ਮੋੜੇ ਬਈ ਸਾਧੂ ਹੁੰਦੇ ਉਹ ਸ਼ਰਧਾ ਦੇ ਨਾਲ ਪਿਆਰੇ ਆਵੇ ਜੋ ਸੰਤ ਦੁਆਰੇ ਸਾਧੂ ਜਦ ਹੋਣ ਦਿਆਲੂ ਦਿੰਦੇ ਨੇ ਬਰ ਕਿਰਪਾਲੂ ਪਰ ਝੋਲੀਆਂ ਵਿਸ਼ਾਲੋ ਦੌੜੇ ਬਈ ਸਾਧੂ ਹੁੰਦੇ ਰੂਪ ਰੱਬ ਦਾ ਰੱਬ ਕਰੀ ਨਾ ਇਹਨਾਂ ਦੀ ਮੋੜੇ ਬਈ ਸਾਧੂ ਹੁੰਦੇ ਉਹ ਪਰਮਾਂ ਦੇ ਜਗਦੇ ਪਰਦੇ ਦੁਸ਼ਟਾਂ ਨੂੰ ਸੱਜਣ ਕਰਦੇ ਦੁਖੀਆਂ ਦੇ ਦੁੱਖ ਮਟਾਉਂਦੇ ਨਿਰਧਨ ਨੂੰ ਧਨੀ ਬਣਾਉਂਦੇ ਮਾਇਆ ਦਿੰਦੇ ਕੀ ਲਿਆ ਦਿੰਦੇ ਲੋੜੇ ਬਈ ਸਾਧੂ ਹੁੰਦੇ ਰੂਪ ਰੱਬ ਦਾ ਰੱਬ ਕਰੀ ਨਾ ਇਹਨਾਂ ਦੀ ਮੋੜੇ ਬਈ ਸਾਧੂ ਹੁੰਦੇ ਓਏ ਰਾਖਸ਼ ਠੱਗ ਚੋਰ ਉਧਾਰੇ ਵਾਲਮੀਕ ਜੈ ਵਟਵਾਰੇ ਆਜ਼ਾਮਲ ਕਣਕਾਂ ਵਰਗੇ ਪਾਪੀ ਆਨੇ ਕਈ ਤਰਗੇ ਸਾਧੂ ਮਿਲ ਜੇ ਨਰਕ ਦੁੱਖ ਤੋੜੇ ਬਈ ਸਾਧੂ ਹੁੰਦੇ ਰੂਪ ਰੱਬ ਦਾ ਰੱਬ ਕਰੀ ਨਾ ਇਹਨਾਂ ਦੀ ਮੋੜੇ ਬਈ ਸਾਧੂ ਹੁੰਦੇ ਉਹ ਸਾਧੂ ਦੀ ਬਚਨ ਜਬਾਨਾ ਸਾਧੂ ਦੇ ਬਚਨ ਜਬਾਨਾ ਅਰਜਨ ਦਾ ਤੀਰ ਕਮਾਨਾ ਬਿਲਕੁਲ ਨੀ ਆਰੇ ਜਾਂਦੇ ਔਂਟਾਂ ਨੂੰ ਸੌਂਤ ਬਣਾਉਂਦੇ ਦਿੰਦੇ ਬਾਜ ਨੂੰ ਪੁੱਤਾਂ ਦੇ ਜੋੜੇ ਬਈ ਸਾਧੂ ਹੁੰਦੇ ਰੂਪ ਰੱਬ ਦਾ ਰੱਬ ਕਰੀ ਨਾ ਇਹਨਾਂ ਦੀ ਮੋੜੇ ਬਈ ਸਾਧੂ ਹੁੰਦੇ ਓਏ ਕਾਕਾ ਤੋਂ ਹੰਸ ਬਣਾਉਂਦੇ ਮੂਰਖ ਵੀ ਚਤਰ ਬਣਾਉਂਦੇ ਕਰਨੀ ਨਾ ਪਵੇ ਵਿਤਰਨੀ ਸੰਤਾਂ ਦੇ ਲੱਗ ਕੇ ਚਰਨੀ ਕਾਇਆ ਕੰਚਨ ਬਣਾਤੀ ਬੰਦੇ ਘੋੜੇ ਬਈ ਸਾਧੂ ਹੁੰਦੇ ਰੂਪ ਰੱਬ ਦਾ ਰੱਬ ਕਰੀ ਨਾ ਇਹਨਾਂ ਦੀ ਮੋੜੇ ਬਈ ਸਾਧੂ ਹੁੰਦੇ ਉਹ ਪ੍ਰਭੂ ਦੇ ਰੰਗ ਚ ਰੰਗੇ ਅੰਦਰੋਂ ਤੇ ਬਾਹਰੋਂ ਚੰਗੇ ਮਹੇਸ਼ ਬਲਵੀਰ ਸਰੀਖੇ ਧਰਮ ਚੰਦ ਬਿਰਲੇ ਦੀਖੇ ਡਿੰਮ ਧਾਰੀ ਤੇ ਪਖੰਡੀ ਨੇ ਕਰੋੜੇ ਬਈ ਸਾਧੂ ਹੁੰਦੇ ਰੂਪ ਰੱਬ ਦਾ ਰੱਬ ਕਰੀ ਨਾ ਇਹਨਾਂ ਦੀ ਮੋੜੇ ਬਈ ਸਾਧੂ ਹੁੰਦੇ ਬਿਲਕੁਲ ਠੀਕ ਹੈ ਕਿ ਹਰ ਜੁਗ ਜੁਗ ਭਗਤੋਂ ਪਾਇਆ ਪੈਜ ਰੱਖਦਾ ਆ ਰਾਮ ਰਾਜੇ ਹਰ ਨਾਸ ਦੁਸ਼ਟ ਹਰ ਮਾਰਿਆ ਪ੍ਰਹਲਾਦ ਤਰਾਇਆ ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁੱਖ ਲਾਇਆ ਜੇ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ ਭਗਤ ਪ੍ਰਹਲਾਦ ਵਰਗਿਆਂ ਨੂੰ ਚੱਟਿਆ ਥੰਮਾਂ ਤੋਂ ਬਚਾਇਆ ਭਗਤ ਰਵਿਦਾਸ ਮਹਾਰਾਜ ਦੇ ਪੱਥਰ ਤਾਰ ਤੇ ਇਹੋ ਜਿਹੀਆਂ ਮਹਾਨ ਹਸਤੀਆਂ ਭਗਤ ਮਹਾਂਪੁਰਖ ਪੀਰ ਪੈਗੰਬਰ ਸਾਨੂੰ ਰੱਬੀ ਉਪਦੇਸ਼ ਦੇਣ ਵਾਸਤੇ ਆ ਰਹੇ ਨੇ ਇਹੋ ਜਿਹੀ ਮਹਾਨ ਜੋੜੀ ਘੋਰ ਕਲਯੁਗ ਦੇ ਸਮੇਂ ਅੰਦਰ ਸਵਾਮੀ ਬਲਬੀਰ ਸਿੰਘ ਜੀ ਤੇ ਸਵਾਮੀ ਮਹੇਸ਼ ਮੁਨੀ ਜੀ ਮਹਾਰਾਜ ਅਵਤਾਰ ਲੈ ਕੇ ਆਏ ਸਵਾਮੀ ਬਲਬੀਰ ਸਿੰਘ ਜੀ ਨੇ 10 ਮਈ 1947 ਨੂੰ ਪਿੰਡ ਰਣੀਏ ਵਿਖੇ ਮੋਗਾ ਜ਼ਿਲ੍ਹੇ 'ਚ ਪਿਤਾ ਕਰਨੈਲ ਸਿੰਘ ਦੇ ਘਰ ਮਾਤਾ ਜਲ ਕੌਰ ਦੀ ਕੁੱਖ ਤੋਂ ਅਵਤਾਰ ਧਾਰਿਆ ਉੱਧਰ ਦੂਜੇ ਪਾਸੇ ਝੰਡੂਕੇ ਪਿੰਡ ਵਿੱਚ ਸਰਦਾਰ ਸੰਤਾ ਸਿੰਘ ਦੇ ਗ੍ਰਹਿ ਵਿਖੇ ਮਾਤਾ ਤਾਤੋ ਦੀ ਕੁੱਖ ਤੋਂ 22 ਸਾਲ ਇਹਨਾਂ ਤੋਂ ਬਾਅਦ ਸਵਾਮੀ ਮਹੇਸ਼ ਮੁਨੀ ਜੀ ਮਹਾਰਾਜ ਅਵਤਾਰ ਲੈ ਕੇ ਰੋਸ਼ਨ ਹੋ ਗਏ ਜਦ ਹੋਏ ਨਾ 5-7 ਸਾਲ ਦੇ ਗਊਆਂ ਚਾਰਨ ਲੱਗ ਗਏ ਤੇ ਇੱਕ ਦਿਨ ਪਿਤਾ ਜੀ
चीमे पिंड उस एक महान हस्ती स्वामी अतर सिंह जी महाराज मस्तू आने वाले संगतों नूं रब्बी उपदेश देने वास्ते आए हुए सी। उन्हां दी संगत विच लै गए ते जद उन्होंने नज़र पाई वो आने भाई ये बच्चा तो तेरा एक महान योगी बनूगा पर घर विच नहीं रहूगा। जद इदां कहा पिता जी ने महापुरखां दे चरण फड़ ले वो आने महाराज क्यों नहीं रहूगा वो आने तो दुनिया के कोने कोने ते जाके धाम बनाऊगा गुरद्वारे बनाऊगा मंदिर बनाऊगा बिल्डिंग अरशां नूं ला दू गौशाला बनाऊगा थोड़ा नाम दुनिया से रोशन कर दूगा एक दिन। उन्होंने थापड़ा देता उस तो बाद स्वामी जी इन्ने विराट विच होए दो चार साल लंघे तो एक दिन डुम डेरे चले गए डुम डेरे। उतों का भी इतिहास बहुत लंबा चौड़ा है जो खोजिए तो ढाई तीन घंटे का समा चाहिए। उत महान हस्ती गद्दी ते विराज रहे सी रिखी राम जी जब उन्होंने चरणों में गए कहा महाराज जी मैनू चरणों च लाओ तो गुर शब्द दो। स्वामी जी ने मस्तक देखिया बहुत खुश होए भई इन्हों की भगती कई जन्मों की है बस इनू एक जाग लाने वाली बाकी है गुरु शब्द देना। उन्होंने गुर शब्द दे के स्वामी जी ने फिर कंसीपुरी घल्या उत्थे स्वामी जी ने विद्या हासिल की काफ़ी समा उत्थे रहे उस तो बाद आके हरिद्वार नू चले गए। उत्थे हरिद्वार साहब एक महापुरख बाबा दुग्धाधारी जी वो विराज रहे सी। जब उन्होंने आश्रम विच गए संगतां दे नाल उन्होंने देखा स्वामी महेश मुनि महाराज जी का जोबन पैरों तो लैके सर तक सोने की गंदल वर्गी देही कमल फुल वांगू खिलिया होया मस्तक उन्होंने बुप्पल विच लैके कहिंदे आ जा बेटा जब थापड़ा दिता वो आने आ लगता कोई पंजाब का महापुरख प्रगट हो गए पंजाब की धरती से तुसी एक थोड़ी ड्यूटी लाने वो आने महाराज दसो वो आने तैने गऊआं की सेवा करनी है थापड़ा देता। स्वामी जी कहिंदे भी एक थापड़ा होर दिओ वो आने भी क्यों कहिंदे महाराज मैं गऊशाला भी बनाऊंगा धाम भी बनाऊंगा ये कृपा करो लो इत कविता सुनो भी दो हंसा की जोड़ी इधरों तो बलबीर सिंह जी रहनिए वाले महापुरख उधरों स्वामी महेश मुनि जी महाराज बोरे वाले वह भी अवतार लेके योजे महापुरखों तो थापड़े लेके विद्या हासिल करके पंजाब वाल आके जिमें परोपकारों का मुद्द बनेंगे वो कविता सुनो भी वह पैगंबरी जोतां साडे भारत खंड से साड़ी सुती तकदीर जगाने वास्ते जिमें आईया सी वो जगतार सिंह रामा तो प्रेम सिंह की आवाज़ में सुनो माला सिंह गुस्से वाले के जत्थे तो भी ये रब्बी जोतां दुनिया के भार जगाने वास्ते है यो आईया। स्वामी जी बोरे बाले देव कद लम्मे सी संता सिंह बाप करे यो चंडू के जम्मे सी माता जी का कोने यो गोदी बिच थम्मे सी पच्ची सन मिति सताई माई आखीर दी सुंदर मन मोनी जोड़ी महेश बलवीर दी सुंदर मन मोनी जोड़ी हो चल कौर कर नैल सिंह दे कारे सोवाणी सी माई दस सन संताली मीती ए जानी सी एक दे दो बजे जन्मया उत्तम पाराणी सी सूरत नारण रलाई पूरन फकीर दी सुंदर ते प्यारी जोड़ी महेश बलवीर दी सुंदर ते प्यारी जोड़ी बचपन बिच इना कर दे ठंगर भी चारे सी सुनने नो कथा पिता संग चीमे पादारे सी आतर सिंह सूरे पूरे बचन ओचारे सी बन गए ने साधो रंगत चढ़की नजीर दी सुंदर मन मोनी जोड़ी महेश बलवीर दी सुंदर ते प्यारी जोड़ी ओ अनपढ़ सी सिद्धे साधे मजियां चरांदे सी मिलदा जो रुखा सुखा खुश हो के खांदे सी भोले जे साधे रह के टैमा टपांदे सी खुद खुद कोई रखदे नहीं काशे शरीर दी सुंदर ते प्यारी जोड़ी महेश बलवीर दी सुंदर ते प्यारी जोड़ी और रहिंदी सी मन विच
ਚੱਪਦਾ ਫਿਰਦੇ ਸੀ ਪਟਕੇ ਜੀ ਢੇਰੇ ਡੁਮਰਖੀ ਰਾਮ ਦੇ ਪਾਸ ਜਾ ਫਟਕੇ ਸੀ ਬਣ ਗਿਆ ਮਹੇਸ਼ ਮਕੰਦੋ ਸਾਧੂ ਬੇ ਖਟਕੇ ਸੀ ਪਹੁੰਚ ਗਏ ਫੇਰ ਬਨਾਰਸ ਆਗਿਆ ਲੈ ਪੀਰ ਦੀ ਸੁੰਦਰ ਮਨ ਮੋਰੀ ਜੋੜੀ ਮਹੇਸ਼ ਬਲਵੀਰ ਦੀ ਸੁੰਦਰ ਮਨ ਮੋਰੀ ਜੋੜੀ ਹੋ ਸੰਤ ਸਰਦਾਰਾ ਸਿੰਘ ਜੀ ਧਣੀਏ ਵਿੱਚ ਗਾਹਦੇ ਉਹ ਮਨ ਸੁਭਾਵ ਜਿਨ੍ਹਾਂ ਦਾ ਰਸ਼ੀਏ ਸੀ ਨਾਮ ਦੇ ਆ ਗਏ ਬਲਬੀਰ ਸਿੰਘ ਵਿੱਚ ਉਹਨਾਂ ਦੀ ਸ਼ਾਮ ਦੇ ਆ ਗਿਆ ਫਿਰ ਸਮਾਂ ਉਗੜ ਪੀ ਰੇਖਾ ਤਕਦੀਰ ਦੀ ਸੁੰਦਰ ਤੇ ਪਿਆਰੀ ਜੋੜੀ ਮਹੇਸ਼ ਬਲਬੀਰ ਦੀ ਸੁੰਦਰ ਤੇ ਪਿਆਰੀ ਜੋੜੀ ਪ੍ਰਕਾਸ਼ ਪਾਸਿਆ ਕੀਤੀ ਪੜਾਈ ਸੀ ਸਾਧੂ ਦੀ ਰਹਿਣੀ ਪੈਣੀ ਜੁਗਤੀ ਸਖਾਈ ਸੀ ਵਿਦਿਆ ਤਪ ਕਥਾ ਸੁਣਾ ਕੇ ਧਾਰੀ ਲੋਕਾਈ ਸੀ ਜੀਵਨ ਮਹੇਸ਼ ਮੁਨੀ ਦਾ ਧਾਰ ਸ਼ਮਸ਼ੀਰ ਦੀ ਸੁੰਦਰ ਮਨ ਮੋਣੀ ਜੋੜੀ ਮਹੇਸ਼ ਬਲਵੀਰ ਦੀ ਸੁੰਦਰ ਇਹ ਪਿਆਰੀ ਜੋੜੀ ਤੁਰ ਗਏ ਸਰਦਾਰਾ ਸੰਗਤਾ ਰਹਿ ਗਏ ਕੱਲੇ ਜੀ ਬੰਨਿਆ ਸੀ ਸ਼ਬਦ ਗੁਰੂ ਦਾ ਹਿਰਦੇ ਦੇ ਪੱਲੇ ਜੀ ਦੁਖੀਆਂ ਦੇ ਦੁੱਖ ਨਿਵਾਰਨਾ ਪ੍ਰਭੂ ਨੇ ਕੱਲੇ ਜੀ ਮਹਿਮਾ ਕੀ ਕਹੇ ਧਰਮ ਚੰਦ ਕਿਰਪਾ ਰਘਵੀਰ ਦੀ ਸੁੰਦਰ ਤੇ ਪਿਆਰੀ ਜੋੜੀ ਮਹੇਸ਼ ਬਲਵੀਰ ਦੀ ਸੁੰਦਰ ਮਨਮੋਹਣੀ ਜੋੜੀ ਸੁੰਦਰ ਮਨਮੋਹਣੀ ਜੋੜੀ ਮਹੇਸ਼ ਬਲਵੀਰ ਦੀ ਏਦਾਂ ਸਵਾਮੀ ਜੀ ਹਰਿਦੁਆਰ ਸਾਹਿਬ ਅਸੰਗਾਨੰਦ ਕੋਲ ਪੜ੍ਹਦੇ ਰਹੇ ਤੇ ਦੁੱਧਾ ਧਾਰੀ ਮਹਾਂਪੁਰਖਾਂ ਨੇ ਜਦ ਡਿਊਟੀ ਲਾਈ ਭਾਈ ਤਾਂ ਨੇ ਗਊਸ਼ਾਲਾ ਬਣਾਉਣੀਆਂ ਨੇ ਪੰਜਾਬ ਵਿੱਚ ਉੱਥੇ ਇੱਕ ਦਿਨ ਸ੍ਰੀ ਅਨੰਤ ਪ੍ਰਕਾਸ਼ ਮਹਾਤਮਾ ਜੀ ਛੋਟੀ ਬੰਧਣੀ ਵਾਲੇ ਇਹ ਵੀ ਸੰਤਾਂ ਦੀ ਮੰਡਲੀ ਲੈ ਕੇ ਉਹ ਧਾਮ ਤੇ ਜਾ ਉਤਰੇ ਜਦ ਇਹਨਾਂ ਦਾ ਕਥਾ ਕੀਰਤਨ ਸੁਣਿਆ ਸਵਾਮੀ ਜੀ ਨੇ ਬਚਨ ਬਲਾਸ ਸੁਣੇ ਦਰਸ਼ਨ ਕੀਤੇ ਉਹਨਾਂ ਦੀ ਰਹਿਣੀ ਬਹਿਣੀ ਵੇਖ ਕੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਤੇ ਉਹਨਾਂ ਦੇ ਚਰਨਾਂ ਵਿੱਚ ਜਾ ਬੈਠੇ ਤੇ ਸਵਾਮੀ ਜੀ ਨੇ ਜਦ ਨਜ਼ਰ ਪਾਈ ਕਹਿੰਦੇ ਆਓ ਮਹਾਂਪੁਰਖੋ ਉਹਨਾਂ ਦੇ ਮਹਾਰਾਜ ਮੈਨੂੰ ਵਿਦਿਆ ਜੇ ਜੋ ਕਮੀ ਆ ਉਹ ਵੀ ਪੂਰੀ ਕਰ ਦਿਓ ਉਹਨਾਂ ਨੇ 14 ਵਿਦਿਆ ਨਿਧਾਨ ਕਰਤੇ ਸਵਾਮੀ ਜੀ ਤੇ ਉਹਨਾਂ ਨੇ ਵੀ ਡਿਊਟੀ ਲਾਤੀ ਲੈ ਭਾਈ ਮਹੇਸ਼ ਅੱਜ ਤੋਂ ਬਾਅਦ ਟਾਈਮ ਹੈ ਹੁਣ ਵਿਦਿਆ ਚ ਤੂੰ ਹੋਊਗਾ ਨਿਪੁੰਨ ਸੰਗਤਾਂ ਨੂੰ ਅਕਾਲ ਪੁਰਖ ਦੇ ਨਾਂ ਦਾ ਉਪਦੇਸ਼ ਵੀ ਦੇਣਾ ਉਸੇ ਦਿਨ ਤੋਂ ਥਾਪੜਾ ਲੈ ਕੇ ਸਵਾਮੀ ਜੀ ਆਪਣੇ ਪੰਜਾਬ ਵੱਲ ਨੂੰ ਆ ਉਤਰੇ ਕਿਸ਼ਨਪੁਰੇ ਮਹਾਰਾਜ ਜੀ ਜਦ ਆਏ ਉਹਨਾਂ ਨੇ ਸੰਤ ਬਚਨ ਦਾਸ ਉਹਨਾਂ ਦੇ ਖੂਹ ਤੇ ਆ ਕੇ ਵਿਸ਼ਰਾਮ ਕੀਤਾ ਉੱਥੇ ਵੀ ਸੰਗਤਾਂ ਨੂੰ ਉਪਦੇਸ਼ ਦਿੱਤਾ ਉਹਤੋਂ ਬਾਅਦ ਮਹਾਰਾਜ ਜੀ ਤਲਵੰਡੀ ਚਲੇ ਗਏ ਤਲਵੰਡੀ ਆ ਕੇ ਮਹਾਰਾਜ ਨੇ ਉੱਥੇ ਪਹਿਲਾਂ ਕਥਾ ਸ਼ੁਰੂ ਕੀਤੀ ਤੇ ਫਿਰ ਸੰਗਤਾਂ ਨੂੰ ਏਦਾਂ ਦੁਨੀਆਂ ਦੇ ਕੋਨੇ ਕੋਨੇ ਤੇ ਜਾ ਕੇ ਅਕਾਲ ਪੁਰਖੋ ਵਾਹਿਗੁਰੂ ਦੇ ਨਾਮ ਦਾ ਉਪਦੇਸ਼ ਦਿੱਤਾ ਔਰ ਗਊਸ਼ਾਲਾ ਗੁਰਦੁਆਰੇ ਹਰਿਮੰਦਰ ਬਣਾਉਣੇ ਸ਼ੁਰੂ ਕੀਤੇ ਤੇ ਇੱਕ ਦਿਨ ਸਵਾਮੀ ਜੀ ਕਥਾ ਕਰ ਰਹੇ ਸੀ ਮਹਾਰਾਜ ਨੇ ਦੱਸਿਆ ਕਿ ਭਾਈ ਕਾਮ ਕ੍ਰੋਧ ਲੋਭ ਜਿਹੜੇ ਹੰਕਾਰ ਇਹ ਪੰਜ ਤੱਤ ਨੇ ਭਾਈ ਇਹਨਾਂ ਤੇ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੈ ਕੱਲੇ ਕੱਲੇ ਵਿੱਚ 10,000 ਐਰਾ ਤੱਕ ਹਾਥੀ ਦਾ ਬਲ ਹੈ ਕੱਲੇ ਕਾਮ ਵਿੱਚ ਵੀ ਕ੍ਰੋਧ ਵਿੱਚ ਵੀ ਭਾਈ ਇਹਨਾਂ ਤੋਂ ਬਚਿਆ ਜਾ ਸਕਦਾ ਤਾਂ ਮਹਾਂਪੁਰਖਾਂ ਦੀ ਸੰਗਤ ਕਰਕੇ ਔਰ ਗਊ ਗਰੀਬਾਂ ਦੀ ਸੇਵਾ ਕਰਕੇ ਤਾਂ ਇਹਨਾਂ ਤੇ ਕੰਟਰੋਲ ਹੋ ਸਕਦਾ ਪਰੰਤੂ ਨਹੀਂ ਬੰਦਾ ਕੰਟਰੋਲ ਨਹੀਂ ਕਰ ਸਕਦਾ ਹੰਕਾਰ ਨਾਸ ਹੁੰਦਾ ਤਾਂ ਸੰਗਤ ਦੀ ਸੇਵਾ ਕਰਕੇ ਹੁੰਦਾ ਜਿਵੇਂ ਕਹਿੰਦੇ ਇੱਕ ਦਿਨ ਅਕਬਰ ਬਾਦਸ਼ਾਹ ਨੂੰ ਉਹਦੇ ਵਜ਼ੀਰ ਨੂੰ ਕਿਹਾ ਉਹਨੇ ਅਕਬਰ ਬਾਦਸ਼ਾਹ ਨੇ ਕਹਿੰਦਾ ਭਾਈ ਮੈਨੂੰ ਕ੍ਰੋਧ ਦਾ ਕੋਈ ਤੱਤ ਵਿਖਾਓ ਉਹ ਜਿਹੜਾ ਸੀ ਵਜ਼ੀਰ ਉਹਨਾਂ ਦਾ ਅਕਬਰ ਬਾਦਸ਼ਾਹ ਦਾ ਉਹ ਕਹਿੰਦਾ ਜੀ ਕੱਲ੍ਹ ਇਹ ਵਿਖਾ ਦਿੰਦੇ ਹਾਂ ਜਦ ਆਇਆ ਨਾ ਪੰਡਿਤ ਕਥਾ ਕਰਦਾ ਹੁੰਦਾ ਦਰਬਾਰ ਵਿੱਚ ਉਹ ਆਂਦੇ ਜੀ ਅੱਜ ਤੁਸੀਂ ਇਹਨੂੰ ਬੁਲਾਇਓ ਨਾ ਕਿਉਂਕਿ ਅਕਬਰ ਬਾਦਸ਼ਾਹ ਉਹਦਾ ਬਹੁਤ ਜ਼ਿਆਦਾ ਸਤਿਕਾਰ ਕਰਦਾ ਹੁੰਦਾ ਸੀ ਜਦ ਉਹਨੂੰ ਨਾ ਬੁਲਾਇਆ ਉਹ ਹੰਕਾਰ ਵਿੱਚ ਚਲਾ ਗਿਆ ਗੁੱਸਾ ਵੀ ਕੀਤਾ ਕਿ ਮੇਰਾ ਅੱਜ ਸਤਿਕਾਰ ਨਹੀਂ ਕੀਤਾ ਦੂਜੇ ਦਿਨ ਫੇਰ ਆਇਆ ਬਾਦਸ਼ਾਹ ਨੇ ਫੇਰ ਨਾ ਬੁਲਾਇਆ ਉਹਦੇ ਹਿਰਦੇ 'ਚ ਕ੍ਰੋਧ ਦੀ ਅਗਨ ਭੜਕੀ ਅਤੇ ਚੰਡਾਲ ਰੂਪ ਹੋ ਕੇ ਆਪਦੇ ਘਰ ਚਲਾ ਗਿਆ ਤੀਜੇ ਦਿਨ ਬਾਦਸ਼ਾਹ ਕਹਿੰਦਾ ਵੀ ਲਿਆਓ ਬੁਲਾ ਕੇ ਉਹਨੂੰ ਜਦ ਘੱਲੇ ਨੌਕਰ ਉਹ ਆਂਦਾ ਜੀ ਮੈਂ ਨਹੀਂ ਆਉਂਦਾ ਉਹਦੇ ਹਿਰਦੇ 'ਚ ਕ੍ਰੋਧ ਬਣ ਰਿਹਾ ਸੀ
ਤੇ ਨੌਕਰ ਨੇ ਜਾ ਕੇ ਆਵਾਜ਼ ਦਿੱਤਾ, ਮਹਾਤਮਾ ਜੀ ਰਿਸ਼ੀਓ ਆ ਜਾਓ, ਬਾਦਸ਼ਾਹ ਬੁਲਾ ਰਿਹਾ। ਉਹ ਆਂਦਾ ਜਾਓ ਚੰਡਾਲਾ ਮੇਰੇ ਮੱਥੇ ਨਾ ਲੱਗ। ਉਹ ਆਂਦਾ ਜੀ ਚੰਡਾਲ ਤਾਂ ਤੁਹਾਡੇ ਹਿਰਦੇ 'ਚ ਉਤਰਿਆ ਹੋਇਆ। ਉਹ ਆਂਦਾ ਮੇਰੇ ਹਿਰਦੇ 'ਚ ਕਿਵੇਂ? ਉਹ ਆਂਦਾ ਤੁਸੀਂ ਤਾਂ ਮਹਾਰਾਜ ਆਪ ਕਥਾ ਸੁਣਾਉਂਦੇ ਹੁੰਦੇ ਹੋ, ਬਈ ਜਿਹੜਾ ਕਰੋਧ ਆ ਉਹ ਚੰਡਾਲ ਹੈ ਤੇ ਉਹ ਤੁਹਾਡੇ ਹਿਰਦੇ 'ਚ ਨਿਵਾਸ ਕਰੀ ਬੈਠਾ ਮੇਰਾ ਭਰਾ, ਤੁਸੀਂ ਮੈਨੂੰ ਚੰਡਾਲ ਦੱਸਦੇ ਹੋ। ਸੋ ਏਦਾਂ ਭਾਈ ਸਵਾਮੀ ਜੀ ਆਹਦੇ ਹੁੰਦੇ, ਭਾਈ ਇਹ ਜਿਹੜਾ ਕਰੋਧ ਹੈ ਇੱਕ ਮਹਾਂ ਚੰਡਾਲ ਹੈ, ਇਹ ਤੇ ਕੰਟਰੋਲ ਕਰਨਾ ਤਾਂ ਨਿਮਰਤਾ ਧਾਰਨ ਕਰਨੀ ਪਊਗੀ। ਇਹੋ ਜਿਹੇ ਬਚਨ ਬਲਾ ਸਵਾਮੀ ਜੀ ਸੁਣਾਉਂਦੇ ਹੁੰਦੇ ਤੇ ਮਹਾਰਾਜ ਨੇ ਇੱਕ ਹੋਰ ਬਹੁਤ ਗਹਿਰੇ ਸ਼ਬਦ ਸਾਨੂੰ ਦਿੱਤੇ ਕਿ ਭਾਈ ਜੋ ਕੰਨਿਆ ਇਹਦੀ ਵੀ ਸੇਵਾ ਸਭ ਤੋਂ ਉੱਚੀ ਸੇਵਾ, ਕੰਨਿਆਂ ਦਾ ਸਤਿਕਾਰ ਕਰੋ। ਮਹਾਰਾਜ ਕਹਿੰਦੇ ਛੋਟੀ ਨੂੰ ਤਾਂ ਸਮਝੋ ਧੀ ਦੇ ਸਮਾਨ, ਵੱਡੀ ਨੂੰ ਸਮਝੋ ਮਾਤਾ, ਬਰਾਬਰ ਦੀ ਨੂੰ ਭੈਣ ਸਮਝੋ, ਇਹ ਵੀ ਇੱਕ ਦੇਵੀ ਹੈ। ਔਰ ਮਹਾਰਾਜ ਨੇ ਹੋਰ ਵੀ ਸਾਡੇ ਜੋ ਜੀਵਨ ਵਿੱਚ ਬਹੁਤ ਉੱਚੀਆਂ ਉੱਚੀਆਂ ਗੱਲਾਂ ਸਾਨੂੰ ਸਮਝਾਈਆਂ ਕਿ ਭਾਈ ਕੰਨਿਆਂ ਨੂੰ ਆਂਡਾ ਮੀਟ ਸ਼ਰਾਬ ਇਹੋ ਜਿਹੀ ਚੀਜ਼ ਨਹੀਂ ਦੇਣੀ ਚਾਹੀਦੀ, ਵੈਸ਼ਨੂੰ ਖੁਰਾਕ ਇਹ ਸਾਨੂੰ ਛਕਣੀ ਚਾਹੀਦੀ ਹੈ, ਤਾਂ ਸਾਡੀ ਬੁੱਧੀ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਵਿੱਚ ਲੱਗੂਗੀ। ਆਓ ਤਾਂ ਚੌਥੀ ਮੰਜ਼ਿਲ ਦੇ ਜੋਗੀ ਸੀ, ਆਪਾਂ ਉਹਨਾਂ ਦੇ ਭੇਦ ਨਹੀਂ ਸਮਝ ਸਕਦੇ, ਇੱਦਾਂ ਸਵਾਮੀ ਜੀ ਨੇ ਪਰੋਪਕਾਰਾਂ ਦਾ ਜਦ ਇਹ ਲਿਸਟ ਚੁੱਕੀ, ਦੁਨੀਆਂ ਦੇ ਕੋਨੇ ਕੋਨੇ 'ਤੇ ਜਾ ਕੇ ਚਰਨ ਪਾਏ, ਉੱਥੇ ਧਾਮ ਬਣ ਗਏ। ਕਿਉਂਕਿ ਅੱਜ ਵੀ ਅਸੀਂ ਦੇਖ ਰਹੇ ਹਾਂ ਹਰ ਜਗ੍ਹਾ ਹਰ ਪਿੰਡ ਵਿੱਚ ਸਵਾਮੀ ਜੀਆਂ ਦੀ ਯਾਦ ਵਿੱਚ ਬਰਸੀ ਮਨਾਈ ਜਾ ਰਹੀ ਹੈ। ਉਹ ਕਵਿਤਾ ਸੁਣੋ ਵੀਰਾਂ ਤੋਂ ਕਿ ਮਹਾਰਾਜ ਕਹਿੰਦੇ ਅਰਸਰ ਤੀਰਥ ਜਹਾਂ ਸਾਧ ਪਗ ਧਰੈ ਤਹੇ ਬਕੁੰਠ ਜਹਾਂ ਨਾਮ ਉਚਰੈ। ਉੱਥੇ ਤਾਂ ਬਕੁੰਠ ਧਾਮ ਬਣ ਗਏ ਜਿੱਥੇ ਸਵਾਮੀ ਜੀ ਨੇ ਚਰਨ ਪਾ ਤੇ, ਤੀਰਥ ਵੀ ਬਣੇ ਆ ਬਕੁੰਠ ਧਾਮ, ਉੱਥੇ ਗੁਰਬਾਣੀ ਦੇ ਉਚਾਰਨ ਹੁੰਦੇ ਆ। ਆਓ ਕਵਿਤਾ ਸੁਣੋ ਵੀਰਾਂ ਤੋਂ ਕਿ ਦੁਨੀਆਂ ਤੋਂ ਨਿਆਰੀ ਹੁੰਦੀ ਮੰਜ਼ਿਲ ਫਕੀਰਾਂ ਦੀ, ਜਗਤਾਰ ਸਿੰਘ ਰਾਮਾ ਤੇ ਪ੍ਰੇਮ ਸਿੰਘ ਰਾਉਕੇ ਕਲਾਂ ਮੇਰੇ ਵੀਰਾਂ ਦੀਆਂ ਬਾਜਾਂ ਵਿੱਚ ਸੁਣੋ, ਮਾਲਾ ਸਿੰਘ ਗੁੱਸੇ ਵਾਲੇ ਦੇ ਜੱਥੇ ਤੋਂ, ਕਿ ਦੁਨੀਆਂ ਤੋਂ ਨਿਆਰੀ ਹੁੰਦੀ ਮੰਜ਼ਿਲ ਫਕੀਰਾਂ ਦੀ, ਸਵਾਮੀ ਜੀ ਹੈ ਕਿਉਂ ਉਤਾਰਨ ਵਾਸਤੇ ਆਏ ਸੀ। ਹੋ ਨਾਥ ਨਾ ਚਰਾਸੀ ਸਿੱਧਾ ਓਟ ਪੰਜ ਪੀਰਾਂ ਦੀ, ਦੁਨੀਆਂ ਤੋਂ ਨਿਆਰੀ ਹੁੰਦੀ ਮੰਜ਼ਿਲ ਫਕੀਰਾਂ ਦੀ, ਦੁਨੀਆਂ ਤੋਂ ਨਿਆਰੀ ਹੁੰਦੀ। ਆਦਮੇ ਨਮਸਕਾਰ ਕੁੱਲ ਉਹਦੇ ਰੂਪ ਨੂੰ, ਜਾਤੀ ਸਤੀ ਹਠੀ ਤਪੀ ਸੰਤ ਸਰੂਪ ਨੂੰ, ਜਾਤੀ ਸਤੀ ਹਠੀ ਤਪੀ। ਉਹ ਨਾਥ ਨਾ ਚੁਰਾਸੀ ਸਦਾ ਉਹ ਪੰਜ ਪੀਰਾਂ ਦੀ, ਦੁਨੀਆਂ ਤੋਂ ਨਿਆਰੀ ਹੁੰਦੀ ਮੰਜ਼ਲਾ ਫਕੀਰਾਂ ਦੀ, ਦੁਨੀਆਂ ਤੋਂ ਨਿਆਰੀ ਹੁੰਦੀ। ਪੂਰਨ ਗੁਰੂ ਨੇ ਤਾਲਾ ਖੋਲਿਆ ਗਿਆਨ ਦਾ, ਪੂਰਨ ਗੁਰੂ ਨੇ ਤਾਲਾ ਖੋਲਿਆ ਗਿਆਨ ਦਾ, ਜਰੇ ਜਰੇ ਵਿੱਚ ਦਿਸੇ ਰੂਪ ਭਗਵਾਨ ਦਾ, ਜਰੇ ਜਰੇ ਵਿੱਚ ਦੇਖੇ ਹੋ ਜਾਣ ਗੇ ਰਮਝ ਲੱਗੇ ਬਹਿਰਹੋਂ ਦੇ ਤੀਰਾਂ ਦੀ, ਹੋ ਜਾਣ ਗੇ ਰਮਝ ਲੱਗੇ ਬਹਿਰਹੋਂ ਦੇ ਤੀਰਾਂ ਦੀ, ਦੁਨੀਆਂ ਤੇ ਨਿਆਰੀ ਹੁੰਦੀ ਮੰਜ਼ਲ ਫਕੀਰਾਂ ਦੀ, ਦੁਨੀਆਂ ਤੇ ਨਿਆਰੀ ਹੁੰਦੀ। ਓਏ ਤੇਰੇ ਨਾਲ ਲਾਉਂਦੇ ਸਾਰੇ ਜੱਗ ਨਾਲ ਤੋੜਦੇ, ਹੋ ਤੇਰੇ ਨਾਲ ਲਾਉਂਦੇ ਸਾਰੇ ਜੱਗ ਨਾਲ ਤੋੜਦੇ, ਬਸ ਇੱਕ ਰਹਿੰਦੇ ਹਾਂ ਦੀਦਾਰ ਤੇਰਾ ਲੋੜਦੇ, ਬਸ ਅਸੀਂ ਰਹਿੰਦੇ ਖੁਸ਼ ਹੋ ਤਾਰ ਕੇ ਸਵਾਰਾ ਪੋਗਾ ਲੈਂਦੇ ਕਦੀਰਾਂ ਦੀ, ਦੁਨੀਆਂ ਤੋਂ ਨਿਆਰੀ ਹੁੰਦੀ ਮੰਜ਼ਲ ਫਕੀਰਾਂ ਦੀ, ਦੁਨੀਆਂ ਤੋਂ ਨਿਆਰੀ ਹੁੰਦੀ। ਜਦੋਂ ਤੇਰੇ ਨੂਰ ਦਾ ਨਜ਼ਰ ਆਇਆ ਭੁੱਲੇ ਨੂੰ, ਨੱਚ ਕੇ ਮਨਾ ਲਿਆ ਅਨੰਤ ਸ਼ਾਨ ਭੁੱਲੇ ਨੂੰ, ਨੱਚ ਕੇ ਮਨਾ ਲਿਆ ਸੀ ਕੱਢ ਪੀ ਕਦਾਰ ਦਿਲਾ ਸ਼ਹਾਇਤ ਕੀਰਾਂ ਦੀ, ਦੁਨੀਆਂ ਤੋਂ ਨਿਆਰੀ ਹੁੰਦੀ ਮੰਜ਼ਲ ਫਕੀਰਾਂ ਦੀ, ਦੁਨੀਆਂ ਤੋਂ ਨਿਆਰੀ ਹੁੰਦੀ। ਆਇਆ ਜਾ ਮੇਰੇ ਸ਼ਮਾ ਜਦੋਂ ਜੋ ਪਤਾ ਪਕਾਰਿਆ, ਆਇਆ ਮੇਰੇ ਸ਼ਮਾ ਜਦੋਂ ਜੋ ਪਤਾ ਪਕਾਰਿਆ, ਪਿਆਰ ਦਾ ਪੈਗਾਮ ਸੋਹਣਾ ਪਲਾਂ ਚ ਪਲਾਰਿਆ, ਆਨੰਦ ਪਿਆਰਿਆਂ ਦੇ ਆਰਤੀ ਮਸਾਲ ਕੈਮਾਂ ਜੋ ਪਤਾ ਦੇ ਚੀਰਾਂ ਦੀ, ਦੁਨੀਆਂ ਤੋਂ ਨਿਆਰੀ ਹੁੰਦੀ ਮੰਜ਼ਲ ਫਕੀਰਾਂ ਦੀ, ਦੁਨੀਆਂ ਤੋਂ ਨਿਆਰੀ ਹੁੰਦੀ। ਛੱਡ
ते शंघाषण ते बदले प्यार दे खली में गोपाल रोंदे घर लग यार दे गली में गोपाल रोंदे दुनिया तो न्यारी हुंदी मंजला फकीरा दी दुनिया तो न्यारी हुंदी देख ते दीदार सावा त्रिशना मटा दियो कह श्री श्याम मेरा बेड़ा बने ला दियो बेड़ी मंज तार विचो ओठे मंज तार चांदे रहमत पीरा दी दुनिया तो न्यारी हुंदी मंजला फकीरा दी दुनिया तो न्यारी हुंदी। दुनिया तो न्यारी हुंदी मंजल फकीरा दी। स्वामी जी ने उपदेश देना कथा करनी। महाराज कहते हुंदे कहते बच्चियां नूं भी दस बारह साल नूं नाम जपाया करो गुरबाणी पढ़ाया करो क्योंकि महाराज का उपदेश ही महाराज कहते नाम जपो जी ऐसे ऐसे ध्रुव प्रहलाद जपो हर जैसे कहते आना कहा करो कहते कई बार घर च आपां आदत होंदी है छोटे जे बच्चों लै भाई ठंड अज आ ब्रांडी का थोड़ा जहां चमचा कलवा दो ऐदा नहीं शराब वगैरह देनी चाहिंदी ना अंडा देना चाहिए की पता कितने एक भगत पैदा होने ने इन्हां दा जीवन ना खराब करो। इस तरह महाराज जी गरीबां दी सहायता करदे हुंदे गऊशाला बनाईया गऊ गरीब नूं कंठ नाल लाउणा क्योंकि महाराज जी कहिंदे जो शरण आवै तिस कंठ लावै तै बिरध स्वामी छंदा शरण आए दी पालना करनी महापुरखां दा धर्म है। जिवें कोई शिवी ऋषि होया कोई महातपस्वी राजा ਤੇ ਉਹਦਾ ਇਮਤਿਹਾਨ ਲੈਣ ਵਾਸਤੇ ਇੰਦਰ ਦੇਵਤਾ ਤੇ ਅਗਨੀ ਦੇਵਤਾ ਆ ਗਏ। ਇੰਦਰ ਕਹਿੰਦਾ ਉਹ ਦੇਖੋ ਵੀ ਤਪ ਕਰਕੇ ਮੇਰੇ ਰਾਜੇ ਨੂੰ ਨਾ ਹੱਥ ਪਾ ਲਏ ਇਹ ਉਹਨੇ ਤਾਂ ਧਾਰ ਲਿਆ ਬਾਜ ਦਾ ਰੂਪ ਅਗਨੀ ਦੇਵਤੇ ਨੇ ਕਬੂਤਰ ਦਾ ਰੂਪ ਧਾਰ ਲਿਆ। ਜਦ ਦੋਨੇ ਆਏ ਕਬੂਤਰ ਰੂਪ ਜੋ ਸੀ ਦੇਵਤਾ ਜੀ ਉਹਦੇ ਚਰਨਾਂ ਵਿੱਚ ਆ ਡਿੱਗੇ ਮਗਰ ਹੀ ਬਾਜ ਦਾ ਰੂਪ ਧਾਰਨ ਕਰਕੇ ਆ ਗਏ ਦੇਵਤਾ ਜੀ ਇੰਦਰ ਦੇਵਤਾ ਜੀ। ਜਦ ਉਹ ਕਹਿੰਦੇ ਭਾਈ ਮੇਰਾ ਸ਼ਿਕਾਰ ਆ ਦੇ ਦੇ ਉਹ ਕਹਿੰਦੇ ਭਾਈ ਮੇਰੀ ਸ਼ਰਨ ਵਿੱਚ ਆ ਗਿਆ ਮੈਂ ਨਹੀਂ ਦੇ ਸਕਦਾ। ਉਹ ਕਹਿੰਦਾ ਮੇਰਾ ਮਾਸ ਲੈ ਲੈ ਤੈਨੂੰ ਵੀ ਨਹੀਂ ਮੋੜਦਾ ਖਾਲੀ। ਜਦ ਮਾਸ ਆਪਣੇ ਪੱਟ ਦਾ ਚੀਰ ਕੇ ਦਿੱਤਾ ਉਹ ਕਬੂਤਰ ਦੇ ਬਰਾਬਰ ਨਾ ਹੋਵੇ ਆਪਣੀ ਇੱਕ ਲੱਤ ਕੱਟ ਕੇ ਪਾਤੀ ਦੂਜੀ ਕੱਟਤੀ ਭੁਜਾ ਕੱਟਤੀ ਇਹਦਾ ਸਾਰੇ ਅੰਗ ਜ਼ਿਆਦਾ ਕੱਟ ਕੇ ਉਹਦੇ ਬਰਾਬਰ ਤੋਲੇ ਬਰਾਬਰ ਨਾ ਹੋਣ ਕਿਉਂਕਿ ਉਹ ਤਾਂ ਉਹਨਾਂ ਦੀ ਮਾਇਆ ਸੀ ਰਚੀ ਹੋਈ। ਅਖੀਰ ਨੂੰ ਜਦ ਆਪਣਾ ਸੀਸ ਭੇਟ ਕਰਨ ਲੱਗੇ ਇੰਦਰ ਦੇਵਤੇ ਨੇ ਹੱਥ ਫੜ ਲਿਆ। ਸੋ ਏਦਾਂ ਮਹਾਰਾਜ ਜੀ ਜੇ ਕਿਤੇ ਕਿਸੇ ਗਊ ਦੇ ਸੱਟ ਲੱਗ ਜਾਂਦੀ ਇੰਨਾ ਦਰਦ ਮੰਨਦੇ ਹੁੰਦੇ ਉਹਦੀ ਫਟਾਫਟ ਕਹਿੰਦੇ ਭਾਈ ਇਹਦਾ ਇਲਾਜ ਕਰੋ ਸੇਵਾ ਕਰੋ ਇਹਦੀ ਗਰੀਬਾਂ ਦੀ ਸਹਾਇਤਾ ਕਰਦੇ। ਸੋ ਇਸ ਤਰ੍ਹਾਂ ਸਾਡੀ ਦੁਨੀਆਂ ਨੂੰ ਤਾਰਦੇ ਹੋਏ ਸਵਾਮੀ ਜੀ 22 ਸਤੰਬਰ 2005 ਨੂੰ ਮਹਾਰਾਜ ਮਲਕਪੁਰ ਵਿਖੇ ਚਲੇ ਗਏ। ਸਵਾਮੀ ਜੀ ਉੱਥੇ ਸਵੇਰ ਦੇ 4 ਵਜੇ ਮਹਾਰਾਜ ਨੇ ਆਪਣਾ 5 ਭੂਤਕ ਸਰੀਰ ਤਿਆਗ ਦਿੱਤਾ ਤੇ ਸੇਵਾਦਾਰਾਂ ਨੇ ਸਾਰੀ ਦੁਨੀਆ ਵਿੱਚ ਸੰਦੇਸ਼ਾ ਪਹੁੰਚਾਇਆ ਤੇ 23 ਤਰੀਕ ਵਾਲੇ ਦਿਨ ਮਹਾਰਾਜ ਜੀਆਂ ਦਾ ਪਵਿੱਤਰ ਸਰੀਰ ਇੱਕ ਉੱਚੇ ਜਿਹੇ ਆਸਣ ਤੇ ਰੱਖ ਕੇ ਬਿਰਾਜਮਾਨ ਕਰਤਾ। ਸੰਗਤਾਂ ਦਰਸ਼ਨ ਕਰ ਰਹੀਆਂ ਨੇ ਔਰ ਨੇਤਰਾਂ 'ਚੋਂ ਨੀਰ ਚੱਲਦੇ ਔਰ ਜੇ ਆਪਾਂ ਸੋਚੀਏ ਇਹੋ ਜਿਹੀ ਹਸਤੀ ਦੁਬਾਰਾ ਫੇਰ ਨਹੀਂ ਆਉਂਦੀ ਕਦੇ ਇਹੋ ਜਿਹੇ ਰੱਬ ਦੇ ਪਿਆਰੇ ਰਹਿਬਰ ਕਿਤੇ ਮਿਲ ਜਾਂਦੇ ਹੈ। ਇਹ ਤਾਂ ਜਿਵੇਂ ਸਾਰ ਕਿਤਾਬ ਦੀ ਲੇਖ ਹੈ ਕਹਿੰਦੇ ਗਿਰ ਗਿਰ ਮੈਂ ਮਾਨਕ ਨਹੀਂ ਗੱਜ ਗੱਜ ਮੋਤੀ ਨਾਹੇ ਚੰਦਨ ਤਰੂ ਬਣ ਬਣ ਨਹੀਂ ਸੰਤ ਨਾ ਪੁਰ ਪੁਰ ਮਾਹੇ ਇਹੋ ਜਿਹੀਆਂ ਹਸਤੀਆਂ ਕਿਤੇ ਪਿੰਡਾਂ 'ਚ ਪਈਆਂ ਇਹ ਤਾਂ ਟੋਟਲ ਨੇ ਕੌਣ ਨੇ ਮਹਾਰਾਜਿਆਂ ਦਾ ਪਵਿੱਤਰ ਸਰੀਰ ਉੱਚੇ ਜਿਹੇ ਆਸਣ ਤੇ ਬਿਰਾਜਮਾਨ ਹੈ। ਸੰਗਤਾਂ ਦੁਨੀਆਂ ਦੇ ਕੋਨੇ ਕੋਨੇ ਤੋਂ ਬਹੀਰਾ ਘੱਟ ਕੇ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋ ਰਹੀਆਂ ਨੇ। ਮੇਰਾ ਖਿਆਲ ਹੈ ਅੱਜ ਤੱਕ ਜਦੋਂ ਦੀ ਦੁਨੀਆ ਕਾਲ ਪੁਰਖ ਵਾਹਿਗੁਰੂ ਨੇ ਸਾਜੀ ਹੈ ਜਿੰਨਾ ਸਮੁੰਦਰਾਂ 'ਚ ਜਲ ਹੈ ਇੰਨਾ ਰੋ ਰੋ ਕੇ ਸੰਗਤਾਂ ਨੇ ਨੀਰ ਬਹਾਤਾ ਹੋ ਪਰ ਜਿਹੜਾ ਉਹਦੇ ਨੀਰ ਬਹਾਇਆ ਸੰਗਤਾਂ ਨੇ ਉਹ ਤਾਂ ਕਿਸੇ ਲੇਖੇ 'ਚ ਲੱਗਿਆ ਹੋਊਗਾ
ਸਾਡੀ ਕਰੋੜਾਂ ਜੁੱਗਾਂ ਦੀ ਭਗਤੀ ਦਾ ਸਮਾਨ ਹੋਊ ਜੋ ਰੱਬ ਦੇ ਪਿਆਰਿਆਂ ਦੀ ਯਾਦ ਵਿੱਚ ਸਾਡਾ ਇੱਕ ਵੀ ਅੰਸ਼ੂ ਕਰਿਆ ਹੋਊਗਾ। ਉਹ ਕਵਿਤਾ ਸੁਣੋ ਵੀਰਾਂ ਤੋਂ, ਸੰਗਤ ਆਂਦੀ ਹੈ ਸਵਾਮੀ ਜੀ ਹੁਣ ਕਾ ਦਰਸ਼ਨ ਹੋਣਗੇ, ਅੱਖੀਆਂ ਰੋਣ ਕਾਲਜਾ ਫਟਦਾ ਭੈੜਾ ਦਰਦ ਜੁਦਾਈਆਂ ਦਾ। ਮਹਾਰਾਜ ਦਰਦ ਤੁਹਾਡਾ ਸੀਨੇ ਵਿੱਚ ਤੜਫ ਰਿਹਾ, ਬਰਾਗ ਬੰਦ ਨਹੀਂ ਹੋਊਗਾ। ਹੁਣ ਮਹਾਰਾਜ ਦੇ ਚਰਨ ਧੋ ਕੇ ਸੰਗਤ ਬੇਨਤੀ ਕਰਦੀ ਔਰ ਕੀਰਤਨ ਹੋ ਰਿਹਾ। ਨਾ ਰੋਵੋ ਨਾ ਰੋਵੋ ਸਾਧੂ ਚੱਲਿਆ ਘਰ ਆਪਣੇ। ਸੰਗਤ ਵਿਰਾਗ ਵਿੱਚ ਉਹ ਅਲਾਹੀ ਦਰਗਾਹੀ ਬਾਣੀ ਦੇ ਗੈਣ ਹੁੰਦੇ ਆ ਤੇ ਨੈਣਾ ਚੋਂ ਨੀਰ ਚੱਲਦਾ। ਉਹ ਸਮੇਂ ਦਾ ਸੀਨ ਸੁਣੋ ਵੀਰਾਂ ਤੋਂ, ਸੰਗਤ ਧਾਹਾਂ ਮਾਰ ਕੇ ਸਵਾਮੀ ਦੇ ਚਰਨਾਂ ਵਿੱਚ ਵਿਰਾਗ ਭਲਾ ਮਿਹੇ ਇਉਂ ਕਰਦੀ ਸੀ। ਹੋ ਸਾਨੂੰ ਜਾਂਦਾ ਦੱਸ ਟਿਕਾਣਾ, ਜੇ ਤੇ ਚੱਲਿਆ ਹੀ ਸੀ ਜਾਣਾ, ਸਾਡਾ ਰੋਣਾ ਤੇ ਕੁਰ ਲਾਣਾ, ਸਾਡਾ ਰੋਣਾ ਤੇ ਕੁਰ ਲਾਣਾ। ਸੁਣ ਕੇ ਦਇਆ ਨਿਉਂਦੀ ਐ ਨੈਣੋ ਨੀਰ ਬਹੇ ਦਿਲ ਧੜਕੇ, ਤੇਰੀ ਯਾਦ ਸਤਾਉਂਦੀ ਐ ਨੈਣੋ ਨੀਰ ਬਹੇ ਦਿਲ ਧੜਕੇ। ਉਤਰ ਕੇ ਤੁਸੀਂ ਮਾਰਿਆ ਲੋੜਾ, ਚੱਲਣਾ ਔਖਾ ਬਹੁਤ ਵਿਛੋੜਾ, ਤੁਰ ਕੇ ਤੁਸੀਂ ਮਾਰਿਆ ਲੋੜਾ, ਚੱਲਣਾ ਔਖਾ ਬਹੁਤ ਵਿਛੋੜਾ, ਦੇਵੇ ਦੁੱਖ ਵੇ ਰਹੋਂਦਾ ਫੋੜਾ, ਕੁਝ ਨਾ ਬਣੇ ਦਵਾਈਆਂ ਦਾ, ਅੱਖੀਆਂ ਰੋਣ ਕਾਲ ਜਾ ਫਟਦਾ ਭੈੜਾ ਦਰਦ ਜੁਦਾਈਆਂ ਦਾ, ਅੱਖੀਆਂ ਰੋਣ ਕਾਲ ਜਾ ਫਟਦਾ। ਉਹ ਸਾਨੂੰ ਜਾਂਦਾ ਦੱਸ ਟਿਕਾਣਾ, ਜੇ ਤੇ ਚੱਲਿਆ ਹੀ ਸੀ ਜਾਣਾ, ਸਾਨੂੰ ਜਾਂਦਾ ਦੱਸ ਟਿਕਾਣਾ, ਜੇ ਤੇ ਚੱਲਿਆ ਹੀ ਸੀ ਜਾਣਾ, ਸਾਡਾ ਰੋਣਾ ਤੇ ਕੁਰ ਲਾਣਾ। ਸੁਣ ਕੇ ਦਇਆ ਨਿਉਂਦੀ ਐ ਨੈਣੋ ਨੀਰ ਵਹੇ ਦਿਲ ਧੜਕੇ, ਤੇਰੀ ਯਾਦ ਸਤਾਉਂਦੀ ਐ ਨੈਣੋ ਨੀਰ ਵਹੇ ਦਿਲ ਧੜਕੇ। ਉਹ ਤੁਸੀਂ ਸੀ ਤਤ ਗਿਆਨ ਦੇ ਬੇਤਾ, ਇੱਥੇ ਸਮਾਂ ਬਤਾਇਆ ਜੇਤਾ, ਆਪੇ ਤਤ ਗਿਆਨ ਦੇ ਬੇਤਾ, ਇੱਥੇ ਸਮਾਂ ਬਤਾਇਆ ਜੇਤਾ, ਮੁੜ ਮੁੜ ਆਵੇ ਤੁਹਾਡਾ ਚੇਤਾ, ਉਹਨਾਂ ਕਥਾ ਸੁਣਾਈਆਂ ਦਾ, ਅੱਖੀਆਂ ਰੋਣ ਕਾਲ ਜਾ ਫਟਦੇ ਭੈੜਾ ਦਰਦ ਜੁਦਾਈਆਂ ਦਾ, ਅੱਖੀਆਂ ਰੋਣ ਕਾਲ ਜਾ ਫਟਦੇ। ਲੈਣੀ ਨੀਂਦ ਆਵੇ ਰਾਤੀ ਸੜਦੀ ਬਿਰਹੋ ਬਿੰਨੀ ਛਾਤੀ, ਲੈਣੀ ਨੀਂਦ ਆਵੇ ਰਾਤੀ ਸੜਦੀ ਬਿਰਹੋ ਬਿੰਨੀ ਛਾਤੀ, ਆਉਂਦਾ ਨਾਹੀਂ ਪਾਉਂਦਾ ਪਾਤੀ, ਤੁਹਾਨੂੰ ਇਉਂ ਕਿਉਂ ਪਾਉਂਦੀ ਐ ਨੈਣੋ ਨੀਰ ਵਹੇ ਦਿਲ ਧੜਕੇ, ਤੇਰੀ ਯਾਦ ਸਤਾਉਂਦੀ ਐ ਨੈਣੋ ਨੀਰ ਵਹੇ ਦਿਲ ਧੜਕੇ। ਕਰ ਕਰ ਯਾਦ ਕਥਾ ਅਣ ਮੁੱਲੀਆਂ, ਅੱਖਾਂ ਜਲ ਭਰ ਕੇ ਡੁੱਲੀਆਂ, ਕਰ ਕਰ ਯਾਦ ਕਥਾ ਅਣ ਮੁੱਲੀਆਂ, ਅੱਖਾਂ ਜਲ ਭਰ ਕੇ ਡੁੱਲੀਆਂ, ਪੜੀਆਂ ਅਜੇ ਤੀਕ ਨਾ ਭੁੱਲੀਆਂ, ਤੁਹਾਡੇ ਸੰਗ ਬਹਾਈਆਂ ਦਾ, ਅੱਖੀਆਂ ਰੋਣ ਕਾਲ ਜਾ ਫਟਦਾ ਭੈੜਾ ਦਰਦ ਜਦਾਈਆਂ ਦਾ, ਅੱਖੀਆਂ ਰੋਣ ਕਾਲ ਜਾ ਫਟਦਾ। ਤੇਰਾ ਮੈਂ ਜੋ ਸਵਾਮੀ ਆ ਕੇ ਸਾਨੂੰ ਨੂਰੀ ਝਲਕ ਦਿਖਾ ਕੇ, ਤੇਰਾ ਮੈਂ ਜੋ ਸਵਾਮੀ ਆ ਕੇ ਸਾਨੂੰ ਨੂਰੀ ਝਲਕ ਦਿਖਾ ਕੇ, ਤੁਰ ਕੇ ਬਿਰ ਹੋ ਰੋਗ ਲਗਾ ਕੇ, ਕੀ ਗੱਲ ਨਿਉਂਦੀ ਐ ਨੈਣੋ ਨੀਰ ਵਹੇ ਦਿਲ ਧੜਕੇ, ਤੇਰੀ ਯਾਦ ਸਤਾਉਂਦੀ ਐ ਨੈਣੋ ਨੀਰ ਵਹੇ ਦਿਲ ਧੜਕੇ। ਓਏ ਅੱਖਿਓ ਓਲੇ ਹੋ ਗਏ ਕੰਨਾ, ਸੁਨਾ ਬ੍ਰਿੰਦਾਵਨ ਬਰਸਾਨਾ, ਅੱਖਿਓ ਓਲੇ ਹੋ ਗਏ ਕੰਨਾ, ਸੁਨਾ ਬ੍ਰਿੰਦਾਵਨ ਬਰਸਾਨਾ, ਉਹੀ ਆਉਂਦਾ ਯਾਦ ਅਫਸਾਨਾ, ਰਸ ਨਾਲ ਰਚਾਈਆਂ ਦਾ, ਅੱਖੀਆਂ ਰੋਣ ਕਾਲ ਜਾ ਫਟਦੇ ਭੈੜਾ ਦਰਦ ਜੁਦਾਈਆਂ ਦਾ, ਅੱਖੀਆਂ ਰੋਣ ਕਾਲ ਜਾ ਫਟਦੇ। ਉਹ ਗਊਆਂ ਰੋ ਦੇਣ ਦੁਹਾਈਆਂ, ਆ ਜਾ ਬੋਰੇ ਵਾਲੇ ਸਾਈਆਂ, ਗਊਆਂ ਰੋ ਦੇਣ ਦੁਹਾਈਆਂ, ਆ ਜਾ ਬੋਰੇ ਵਾਲਾ ਸਾਈਆਂ, ਪੰਡਿਤ ਕਵਿਤਾ ਖੂਬ ਬਣਾਈਆਂ, ਪੰਡਿਤ ਕਵਿਤਾ ਖੂਬ ਬਣਾਈਆਂ, ਜੋੜੀ ਰੋ ਗਾਉਂਦੀ ਐ ਨੈਣੋ ਨੀਰ ਵਹੇ ਦਿਲ ਧੜਕੇ, ਤੇਰੀ ਯਾਦ ਸਤਾਉਂਦੀ ਐ ਨੈਣੋ ਨੀਰ ਵਹੇ ਦਿਲ ਧੜਕੇ। ਨੈਣੋ ਨੀਰ ਵਹੇ ਦਿਲ ਧੜਕੇ, ਤੇਰੀ ਯਾਦ ਸਤਾਉਂਦੀ ਐ।
इस तरह चाहे 23 तरीक नूं महाराजां दा पवित्र स्वरूप 3 बजे उथों रवाना होया हरिद्वार साहब नूं। बहुत सुंदर पालकी सजाई गई, बैंड बाजे वाले और फौजी वीरां ने भी अपने बैंड बाजे लेके स्वामी जी दी पालकी दे अगे चाले पा दिते। करोड़ों की गिनती विच संगत नैणा चो नीर बहाउंदी होई पिछे जा रही सी और इंद्र देवता भी बराग विच मिनी मिनी बारिश बरसा रहा सी। उस समय धरती आसमान भी डोले, भूचाल भी आया, क्योंकि कबीर साहब कहिंदे भाई जिथे अत्याचार हुंदा जां कोई पाप हुंदे ने उथे धरती माता नूं भार उठाउणा मुश्किल हो जांदा। कबीर साहब कहिंदे कबीर नगोरा ना मिले पापी मिले हजार, एक नगोरे दे सीस ते लख पापी दा भार। कहिंदे नगोरे दे सीस ते लखां ही पापियां दा भार है, पर ओह धर्म दे सहारे खड़े ने जिमी आसमान। जद इहो जी कोई रब्बी जोत जांदी है दुनिया तों, धरती माता नूं भी फिर झटका लगदा। उस समय एक थोड़ा जिहा भूचाल भी आया सी, संगतां ने देखा ही आपां सारिआं ने। इस तरह स्वामी जी की पालकी 3:30 बजे 24 तरीक हरिद्वार हरे राम आश्रम विच जा पहुंची और 7 बजे स्वामी जी का जो बगान सी वह गंगा की भेटा करना सी, ते गंगा च थोड़ा थोड़ा जल चल रहा सी, क्योंकि महाराज जी कहिंदे गंगा जमुना सरस्वती 3 नदियां भी महापुरखों के चरणों की धूड़ नूं लोचदियां ने। ਉਹਦਾ ਪਾਣੀ ਭਾਵੇਂ ਥੋੜ੍ਹਾ ਵਗ ਰਿਹਾ ਸੀ ਅਤੇ ਸਵਾਮੀ ਜੀ ਨੇ ਤਾਂ ਚੋਜ ਰਚਨਾ ਸੀ ਇੱਕ ਉਹਨਾਂ ਸਮਿਆਂ 'ਚ ਜਦ ਗੰਗਾ ਨੇ ਫਿਰ ਇੱਕ ਬਹੁਤ ਵੇਗ ਧਾਰ ਕੇ ਰੂਪ ਬਗੀ, ਕਿਉਂਕਿ ਜਿਵੇਂ ਕੋਈ ਮਹਾਂਪੁਰਖ ਇੱਕ ਬੈਠਾ ਸੀ ਜੰਗਲ 'ਚ ਅਤੇ ਪਾਂਡਵ ਦਾ ਸੰਕਲਪ ਹੁੰਦਾ ਵੀ ਮੈਂ 6 ਮਹੀਨੇ ਬਾਅਦ ਗੰਗਾ 'ਤੇ ਜਾ ਕੇ ਇਸ਼ਨਾਨ ਕਰਦਾ ਹੁੰਦਾ ਅਤੇ ਭੋਜਨ ਪ੍ਰਸ਼ਾਦਾ ਉੱਥੇ ਸਕਦਾ ਜਿਹਨੇ ਗੰਗਾ 'ਤੇ ਇਸ਼ਨਾਨ ਕਰਿਆ ਹੋਵੇ। ਅਤੇ ਇੱਕ ਦਿਨ ਚੱਲਿਆ ਗਿਆ ਅਤੇ ਉਹਨੇ ਸੋਚਿਆ ਵੀ ਰਾਤ ਪੈ ਗਈ, ਕੰਡਿਆਲੀ ਧਰਤੀ ਆ ਅਤੇ ਸਰਪ ਪੁਕਾਰੇ ਮਾਰਦੇ ਆ ਅਤੇ ਸੁਬਹਾ 4 ਵਜੇ ਗੰਗਾ 'ਤੇ ਇਸ਼ਨਾਨ ਕਰਾਂਗੇ, 2 ਕਿਲੋਮੀਟਰ ਅਜੇ ਬਾਤ ਬਾਕੀ ਹੈ। ਉੱਥੇ ਗੰਗਾ ਦੇ ਨੇੜ ਤੇੜ ਸਵਾਮੀ ਮਹੇਸ਼ ਮੁਨੀ ਮਹਾਰਾਜ ਵਰਗੇ ਕੋਈ ਮਹਾਨ ਜੋਗੀ ਇੱਦਾਂ ਆਪਣਾ ਲੰਗਰ ਲਾਈ ਬੈਠੇ ਸੀ ਅਤੇ ਉਹਨੇ ਸੋਚਿਆ ਵੀ ਲੰਗਰ ਭੰਡਾਰੇ ਚੱਲ ਰਹੇ ਨੇ, ਕਥਾ ਕੀਰਤਨ ਹੋ ਰਿਹਾ, ਵੀ ਕੋਈ ਗੱਲ ਨਹੀਂ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਆ, ਵੀ ਇਹ ਤਾਂ ਹਰ ਰੋਜ਼ ਗੰਗਾ 'ਤੇ ਜਾਂਦੇ ਹੋਣਗੇ। ਅਤੇ ਉਹਨੇ ਪ੍ਰਸ਼ਾਦਾ ਪਾਣੀ ਛਕ ਲਿਆ। ਜਦ ਇਹਨਾਂ ਨੂੰ ਮਹਾਂਪੁਰਖ ਤਖ਼ਤ 'ਤੇ ਆਏ, ਸੇਵਾਦਾਰਾਂ ਨੇ ਕਹਿਤਾ ਵੀ ਭਾਈ ਆ ਜਾਓ ਮਹਾਂਪੁਰਖਾਂ ਦੇ ਦਰਸ਼ਨ ਕਰ ਲਓ। ਜਦ ਉਹ ਆਇਆ ਉਹਨੇ ਵੀ ਨਮਸਕਾਰ ਕੀਤੀ ਪੰਡਿਤ ਨੇ, ਉਹ ਕਹਿੰਦਾ ਮਹਾਰਾਜ ਜੀ ਤੁਸੀਂ ਤਾਂ ਹਰ ਰੋਜ਼ ਸੁਬਹਾ ਸ਼ਾਮ 2 ਟਾਈਮ ਹੀ ਇਸ਼ਨਾਨ ਕਰਦੇ ਹੋਵੋਗੇ ਗੰਗਾ 'ਤੇ। ਉਹ ਕਹਿੰਦੇ ਭਾਈ ਕਿਹੜੀ ਗੰਗਾ? ਉਹ ਕਹਿੰਦੇ ਅਸੀਂ ਤਾਂ ਨਹੀਂ ਕਦੇ ਗਏ ਗੰਗਾ 'ਤੇ। ਉਹ ਕਹਿੰਦਾ ਮਹਾਰਾਜ ਫਿਰ ਮੇਰੀ ਤਾਂ ਮਰਜ਼ਾਦਾ ਭੰਗ ਹੋਗੀ। ਉਹ ਕਹਿੰਦੇ ਤੁਸੀਂ ਕਿਉਂ ਨਹੀਂ ਗਏ? ਉਹ ਕਹਿੰਦੇ ਭਾਈ ਸਾਡੇ ਗੁਰੂ ਜੀ ਇੱਥੇ ਬਿਠਾ ਗਏ ਸੀ ਵੀ ਇੱਥੇ ਬਹਿ ਕੇ ਸੰਗਤਾਂ ਦੀ ਸੇਵਾ ਕਰੋ। ਸੋ ਇਹੋ ਜਿਹੀ ਹਸਤੀ ਜਦ ਉਹ ਬਾਹਰ ਨਿਕਲਿਆ, ਰਾਤ ਦਾ ਸਮਾਂ ਪਛਤਾਈ ਜਾਵੇ ਅਤੇ ਇੰਨੇ ਟਾਈਮ ਨੂੰ 3 ਗਊਆਂ ਆਈਆਂ ਕਾਲੇ ਰੰਗ ਦੀਆਂ, ਜਿੱਥੇ ਉਹ ਮਹਾਂਪੁਰਖ ਇਸ਼ਨਾਨ ਕਰਦੇ ਹੁੰਦੇ ਕੱਚਾ ਜਿਹਾ ਚੜ੍ਹਾ ਸਰੋਵਰ, ਅਤੇ ਉਹ ਜਲ ਉਹਨਾਂ ਨੇ ਕੁਛ ਛਕਿਆ ਉਹਦੇ ਵਿੱਚੋਂ ਅਤੇ ਉਹਦੇ ਵਿੱਚ ਦੀ ਲੰਘ ਗਿਆ ਅਤੇ ਉਹਨਾਂ ਦਾ ਰੰਗ ਬਦਲੀ ਹੋ ਗਿਆ, ਚਿੱਟਾ ਰੰਗ ਹੋ ਗਿਆ, ਪਿੱਛੇ ਲੱਗ ਲਿਆ, ਸਮਝ ਗਿਆ ਪੰਡਿਤ ਕਹਿੰਦਾ ਹੈ ਕੋਈ ਕਾਰਨ। ਉਹ ਕਹਿੰਦਾ ਗਊ ਮਾਤਾ ਹੁਣ ਦੱਸੋ ਵੀ ਤੁਹਾਡਾ ਰੰਗ ਕਿਉਂ ਬਦਲੀ ਹੋਇਆ? ਉਹ ਕਹਿੰਦੀਆਂ ਭਾਈ ਅਸੀਂ ਹਾਂ ਗੰਗਾ ਜਮਨਾ ਸਰਸਵਤੀ 3 ਨਦੀਆਂ, ਲੋਕ ਸਾਡੇ 'ਚ ਆ ਕੇ ਪਾਪ ਉਤਾਰ ਜਾਂਦੇ ਆ ਅਤੇ ਸਾਨੂੰ ਕਾਲੀਆਂ ਕਰ ਜਾਂਦੇ ਨੇ, ਅਤੇ ਅਸੀਂ ਜਿੱਥੇ ਮਹਾਂਪੁਰਖਾਂ ਦੀ ਧੂੜੀ ਸਾਨੂੰ ਮਿਲੇ ਉਹ ਇਸ਼ਨਾਨ ਕਰਦੇ ਨੇ, ਅਸੀਂ ਉਹਦੇ ਵਿੱਚ ਆ ਕੇ ਪਵਿੱਤਰ ਹੋ ਜਾਂਦੀ ਹਾਂ। ਸੋ ਗੰਗਾ ਵੀ ਉਹ ਮਹਾਂਪੁਰਖਾਂ ਦੇ ਚਰਨਾਂ ਨੂੰ ਲੋਚਦੀ ਹੈ। ਸੋ ਬੇਗ ਰੂਪ ਧਾਰ ਕੇ 7:15 ਵਜੇ ਫਿਰ ਗੰਗਾ ਦਾ ਬਹੁਤ ਜ਼ਿਆਦਾ ਜਲ ਆਇਆ ਅਤੇ ਸਵਾਮੀ ਜੀਆਂ ਦੀ ਪਾਲਕੀ ਉਹ ਬਗਾਨ ਉਹ ਗੰਗਾ ਦੀ ਭੇਟ ਕੀਤਾ ਗਿਆ। ਜੋ ਜਲ ਮੈਂ ਜਲ ਆਏ ਖਟਾਨਾ ਤੋ ਜੋਤੀ ਸੰਗ ਜੋਤ ਸਮਾਨਾ, ਸਵਾਮੀ ਜੀਆਂ ਦਾ ਉਹ ਪਵਿੱਤਰ ਜੋ ਬਗਾਨ ਸੰਗਤਾਂ ਨੇ ਮਹਾਂਪੁਰਖਾਂ ਨੇ ਰਲ ਮਿਲ ਕੇ ਉਹ ਗੰਗਾ ਦੀ ਭੇਟ ਕੀਤਾ ਅਤੇ ਫਿਰ ਉੱਥੇ ਸੰਗਤ ਨੀਰ ਵਹਾਉਂਦੀ ਆ। ਉਹ ਕਵਿਤਾ ਸੁਣੋ ਸੰਗਤਾਂ ਦੀ ਆ, ਸਵਾਮੀ ਜੀ ਦਿਲ ਵਿੱਚ ਵਸਦਾ ਰਹਿੰਦਾ ਅੱਖੀਆਂ ਤੋਂ ਦੂਰ। ਮਹਾਰਾਜ ਹੁਣ ਦਿਲ ਵਿੱਚ ਤਾਂ ਤੁਹਾਡੀ ਤਸਵੀਰ ਵਸ ਗਈ, ਇਹ ਨਾ ਕੱਢਿਓ, ਪਰ ਮਹਾਰਾਜ ਹੁਣ ਅੱਖੀਆਂ ਤੋਂ ਦੂਰ ਜਾ ਰਹੇ ਹੋ, ਤੁਹਾਨੂੰ ਭੁੱਲੀਏ ਨਾ, ਤੁਹਾਡੀ ਯਾਦ ਵਿੱਚ ਇਸੇ ਤਰ੍ਹਾਂ ਸਤਸੰਗ ਸਿਮਰਨ ਕਰਦੇ ਰਹੀਏ। 12 ਸਾਲ ਸੰਗਤਾਂ ਦੀ
खुहा मजनू ने गेड़िया, तेरे सेवका ने राग बिरहोला छेड़िया। महाराज मजनू ने तो 12 साल खूह गेड़िया सी, आ तेरी संगत दा जो खूह नैणा वाला चलदा ये नहीं बंद होगा। महाराज मछली पांगू तड़फ तड़फ के थोड़ी याद बिच मरांगे, संगत अंतम बदेगी, रो रो के दिल दिया भावना चो जिम्मे दिंदी आ महाराज नू। कविता सुनो वीरां तो संगत है क्यों आदि सी। ओ मौला आदमी दा रूप हर जग विच आया, धन्नबाद है करोड़ा सानू चरना चलाया, जगमग जगदी जगदी जिथे जोत भरपूर दिल विच बसदे स्वामी जी हो गया, अखियां तो दूर दिल विच बसदे हो गया दो लगे तेरे से कदी समाधि शीश चरना ते रख माफ हुंदे अपराधी, माफ करने करने तुनू पैंदे ने जरूर दिल विच वसदे स्वामी जी हो गया, अखियां तो दूर दिल विच वसदे। माना मंदिरा च बैठा तू संगासना ते हसे, बैठा सेवका दा धोखा कदे पुछे कदे दसे, दर्शन तेरा तेरा जी सानू चाड़दा सुरूर दिल विच बसदे स्वामी जी, पावे अखियां तो दूर दिल विच बसदे ओ जदो चरना च बह गए जो तो प्यार दी जगा के सिख करे यार दास गाए, बच पल्लू पागे खाकी बंदा बंदा हो गए, नूर बच नूर दिल बच वसदे स्वामी जी हो गया, अखियां तो दूर दिल बच वसदे। ओ जेड़े सेवकन हो जे तेरा अंदर इशारा, काणी कोटी दा भी बंदा हो जे कुतब सितारा, का फर होवे होवे ओवी बन जे मनसूर दिल विच बसदे स्वामी जी, पावे अखियां तो दूर दिल विच बसदे। ओ बैणा सामने जरूर कोई दसनी ना गल, रुसे यार नू मनाना पूरे सिद्धे टाके वल, जे कर कर ले कर ले सानू छोड़ा मन जूर दिल विच वसदे स्वामी जी हो गया, अखियां तो दूर दिल विच वसदे। ओदे में अंदरों दीदारा सानू शुकर करोड़ा, पावे रुस जावे जागा सानू तेरिया ही लोड़ा, साडा बन गया तू ता हीरा कोहे नूर दिल विच बसदे बसदे तू, पावे अखियां तो दूर दिल विच बसदे। ओ जदो सामने बैठा के हुंदे हुंदे सी नजारे, तू भी दस दे बराड़ा यो ता जल बे नारे, तेरी बरसी बरसी दे आगे हो गए मजबूर दिल बिच बसदे स्वामी जी हो गया, अखियां तो दूर दिल बिच बसदे। स्वामी जी का दुबान गंगा दी भेटा होया, 24 तरीक तो उस दिन तो हरिद्वार साहब संगत ने भंडारे शुरू करते, क्योंकि उस दिन तो 20-25 दिन पहला स्वामी जी कहते होंगे कि भाई सोमावती मसिया आ रही है ते आप उथे हरिद्वार साहब बहुत बड़ा भंडारा करांगे। सो उस भंडारा आनी सी सानू पता कि स्वामी जी की याद बीच ही होगा, क्योंकि असी रब के प्यारा की दीप लीला समझ नहीं सकते होंगे, वह तो जिम्मे कुदरत ने बदम वगैरह कोई सिलर ने बिच फिट किए हुए ने, रब के प्यारा ने जो चोज ने असी समझ नहीं सकते, साड़ी ओनी बुद्धि नहीं होंगी। सो संगत ने भंडारे किए और संगत ने दूसरे साल जब महाराज जी की बरसी मनाई 2006 बिच, पहला स्वामी महेश मुनि जी महाराज संत बलबीर सिंह रणिए बाया की महापुरखों की बरसी मना होंगे,
ते संगतां दा हर आया कठी होई संगत विचारा कर दी है स्वामी दे सरूप अगे खड़ के संगतां दी स्वामी जी खासो दा पहले एक सरूप दा ही नहीं सी विछोड़ा झल्या जांदा जां दर्शन करदे सी महापुरखां दा बलबीर सिंह दा हिरदे ते सट मारदा हुंदा अज दो छोटे सरूप साढ़े तो लोप हो गए संगत विराग भी आंसू केरदी है क्योंकि वह जो महापुरख से स्वामी जी के समकाली से स्वामी महेश मुनि दे हंसा का जोड़ा जिथे जा उतरदा तो संगत की भीड़ जुड़ जाती उथे ही धाम बना देंगे तो संगत को रबी उपदेश देंगे स्वामी बलबीर सिंह जी जब आए से मात लोक ते होए महाराज जी दस बारह साल ने मझा चार रहे जी मझा चार रहे तो जोड़े साथी सी उन्होंने एक हरनी मारी हरनी का जब पेट चीरिया उन्होंने दो बच्चे निकले तो तड़फ तड़फ के मर गए स्वामी बलबीर सिंह जी बहुत उदास होए उस दिन तो घर आ गए कहते भाई मैं नहीं थोड़े नाल मझा चारूंगा मैं तो लग चारू विराग होया अन्न पानी त्यागता वह मन तो गल ही ना उतरे एक दिन गुआंढण कहिंदी माता जग कौर जी नूं कहिंदी भैण तेरा पुत्र बहुत ज्यादा उदास रहिंदा है इहनूं स्वामी सरवारा सिंह दे चरणां च लै जा उत्थे लै गए माता जी उन्होंने बुक्कल विच लै के थापड़ा दिता ते बहुत प्रेम किया उस दिन तो बाद स्वामी जी नूं भी महाराजिया का प्यार आउण लग गया ते उन्होंने चरणों विच लग गए टोकरी की सेवा करनी इस तरह गजा इकट्ठा करके लिया स्वामी के चरणों में हाजिर रहना कुछ समय बाद स्वामी जी पांच भूतक शरीर त्याग गए तो इन्हों की ड्यूटी ला गए इस तरह उस दिन फिर संगत विचार करती सी महाराज के सरूप मूहरे कि स्वामी जी पहला तो स्वामी बलबीर सिंह जी का विछोड़ा ही नहीं झल्या जाता हुण साडा भी विछोड़ा दो रबी जोतां की बरसी महाराज हुण साडा दिल नहीं धीरज धरदा कहते सुपने जी दर्शन दे दिओ संगत प्रलाप करती है कहते भाभी ने सीन लई साथो रवि शशि की जोड़ी वो तो चंद ते सूरज वांगू दुनिया नूं रशनाई देने वाले दो ब्रह्म ज्ञान दे सूरज महाराज लोप हो गए स्वामी जी के सरूपा मूहरे खड़ के संगत अपने दिल दियां गहराइयां विचों बेनती भला भी है यों करदी सी हो जो सागर नीर भरा गण भी जह मारे दया करो मेहर पारो सतगुर डुबदे पत्थर तारे एक संत महेश मुनि रुच साधु रणिए बाले रोंदिया नू छड गए रोंदे ना दुनिया जो भाले ओ होनी बलवान बड़ी मुड़ती नहीं किसे तो मोड़ी भाभी ने शीन लई साथो रवि शशि दी जोड़ी एक सागर विद्या दे तुच साधु ब्रह्म ज्ञानी हल वेद कते पानी सीनित कर दे कथा जवानी ओ सब भरम भलेखे दी स्वामी निंदे कट मरोड़ी भाभी ने शीन लई साथो रवि शशि दी जोड़ी रखवाले गोआ दे हाथ गौशाला बरमोदे संगता दे पले लई कथा विच अमृत मी बरसोदे जद कथा सुना देता जद कथा सुना देता ज्ञान दा जांदे सारन चोड़ी भावी ने शीन लई सत रवि शशि दी जोड़ी बलवीर सिंह जी दा मौज ठाकर सदा आनंदी ना बाद काट कोई ना को चंगी ते ना मंदी ओया बेटी नू रख दे हर दम सदा संगोड़ी भावी ने शीन लई सत रवि शशि दी जोड़ी ओ जद सत बिच पूर रहे जद सत बिच पूर रहे साधु जीवन सफल हंडाया पत रखी पगमे दी चोले दाग चढ़ा ना लाया ओ साधु ही बन गए जा बस बड़ी पे जगत दी छोड़ी भावी ने शीन लई सत रवि शशि दी जोड़ी बलबीर सिंह जी ने पहला त्याग दिती है काया फिर वो रे वाला नो सता लोक बेकुंठो आया ओ
दर्शन खा जो आके मुड़ जायो फेर भला दर्शन संगत नो दिखला के शरण दी पीड़ बुरी ए न जांदी सही न गोरी पावी ने शीन लई कातर भी ससी दी जोड़ी पिछला ता बीत गया हुण यो सुरगा दे बसनीक पर तख विच दो मादा हुण एक साक साथ प्रतीक हो गया पंडता धर्म चंदा है ना दुद तो सोद करोड़ी पावी ने शीन लई कातर भी ससी दी जोड़ी। इस तरह संगत ने बहुत बरा किया के भावी ने सीन ले साथो रवि ससी दी जोड़ी। सो गुरु रूप गुर संग जी स्वामी महेश मुनि जी महाराज बोरे वाले और स्वामी बलबीर सिंह जी रणिये वालों का जस करगा तो नेक शब्द अधूरे बोले गए हो गए। आप गुर संगत बख्शन योग हो भुला चुका की माफी बख्शो। जे किसी गुरमुख प्यारे ने सानू दर्शन देने होन साडा फोन नंबर है 98158 99607। जिस भी किसी गुरमुख प्यारे ने सानू अपनी सेवा विच बुलाउणा होवे असी थोड़ी सेवा विच हाजिर होवांगे। अखीर विच असी इस साजन कंपनी का भी तहे दिलों धन्नवाद करदे हां जिन्होंने यह उपराला किया कि स्वामी जी का जस घर घर विच वजे। सो मैं दास माला सिंह और मेरे साथी जगतार सिंह रामा प्रेम सिंह राउके कलां आप गुर संगतां तो आग्या मंगदे हां चरणा च लाओ रशना पवित्र करो आखो जी गज के वाहिगुरु जी का खालसा वाहिगुरु जी की फतेह।